ਓ ਜੱਟੀ ਖਲੋ ਜਾ ਮੈਂ ਨਹੀਂ ਖਲੋਂਗੀ ਓ ਗੱਲ ਤਾਂ ਸੁਣ ਲੈ ਮੈਂ ਤੇਰੀ ਗੱਲ ਨਹੀਂ ਸੁਣਦੀ ਓਹੋ ਮੇਰੀ ਗੱਲ ਸੁਣ ਹਾਂ ਸੁਣਾ ਖਰਚੇ ਦੀ ਖਰਚੇ ਦੀ ਗੱਲ ਕਾਇ ਨਹੀਂ ਏ ਖਰਚੇ ਮੈਂ ਕਿ ਰੋਸ ਤੇ ਉੱਤੇ ਨਾ ਜਾ ਪਈ ਨਹੀਂ ਮੈਂ ਹੁਣ ਤੱਕ ਤੋਂ ਖਰਚਾ ਲੈਣਾ ਹੀ ਕੋਈ ਨਹੀਂ ਮੈਂ ਹੁਣ ਤੇਰੇ ਕੋਲੋਂ ਤਲਾਕ ਲੈਣੀ ਏ ਬਸ ਤਲਾਕ ਲੈਣੀ ਏ ਓਹੋ ਤਲਾਕ ਦਾ ਨਾਂ ਨਾ ਲਾਇਆ ਜਿੱਥੇ ਤਲਾਕ ਦਾ ਬੰਦਾ ਨਾਂ ਲੈ ਲੈ ਵੀ ਉੱਤਲਾ ਦੀ ਬੰਦੀ ਏ ਫਸਲ ਸੁੱਕ ਜਾਂਦੀ ਏ ਹੁਣ ਸੁੱਕਦੀ ਰਵੇ ਮੈਨੂੰ ਕੋਈ ਫਰਕ ਨਹੀਂ ਪੈਂਦਾ ਮੇਰੀ ਗੱਲ ਸੁਣ ਮੇਰੇ ਕੋਲ ਵੇੜ ਖਰੀ ਆਤੀ ਉਹ ਬਾਤ ਦੀ ਵੇੜ ਵੇਚ ਕੇ ਤੇ ਸਾਰੇ ਖਰਚੇ ਪੂਰੇ ਕਰ ਸਕਾਂ ਮੈਂ ਤੈਨੂੰ ਕਹਿ ਦਿੱਤਾ ਮੈਂ ਤੇਰੀ ਕੋਈ ਗੱਲ ਨਹੀਂ ਸੁਣੀ ਤੇ ਮੈਨੂੰ ਕੋਈ ਫਰਕ ਨਹੀਂ ਪੈਂਦਾ ਹੈਗਾ ਜੋ ਮਰਜ਼ੀ ਹੋ ਜਾਵੇ ਮੈਂ ਤੇਰੇ ਤੋਂ ਤਲਾਕ ਲੈਣੀ ਤੇ ਬਸ ਤਲਾਕ ਲੈ ਤਲਾਕ ਤੂੰ ਐਵੇਂ ਲੈਣੀ ਮੈਂ ਤਲਾਕ ਦੇਊ ਨਹੀਂ ਆ ਮੇਰੀ ਸੁਣ ਤਲਾਕ ਆਪੇ ਹੀ ਲੈ ਲਾਂਗੀ ਪਰੇ ਉਹ ਮਾਇਆ ਦਾ ਬੇ ਖਲੋ ਜਾ ਮੇਰੀ ਗੱਲ ਸੁਣ ਲੈ ਕੀ ਹੈ ਚੁੱਪ ਕਰ ਤੇ ਘਰੇ ਵਗ ਚੱਲ ਮੁਲਾ ਤਮਾਸ਼ਾ ਨਾ ਵੀ ਖਾ ਪਈ ਹੁਣ ਜਿਹੜਾ ਤਮਾਸ਼ਾ ਬੰਦਾ ਬਣ ਜਾਵੇ ਠੀਕ ਹੈ ਨਾ ਮੈਂ ਤੈਨੂੰ ਕਹਿਣਾ ਕਿ ਮੈਂ ਤੇਰੇ ਤੋਂ ਤਲਾਕ ਲੈਣੀ ਬਸ ਤਲਾਕ ਲੈਣੀ ਹੈ ਤੈਨੂੰ ਸਮਝ ਨਹੀਂ ਆਉਂਦੀ ਹੈਗੀ ਮੈਨੂੰ ਸਮਝ ਆਈ ਖਲੀਏ ਤੇ ਹੁਣ ਮੈਨੂੰ ਪਿੱਛੋਂ ਆਵਾਜ਼ ਨਾ ਦੇਵੀਂ ਪਿੱਛੋਂ ਆਵਾਜ਼ ਨਾ ਦੇਵੀਂ ਬਾਹ ਮੌਲਾ ਬੱਚਾ ਤੂੰ ਪਰ ਇਹਨੂੰ ਤਲਾਕ ਦੇ ਜਾ ਇਹ ਖਰਚੇ ਵਾਲੀ ਰਾਨ ਨੇ ਤੋ ਤੂੰ ਇਹਦਾ ਖਰਚਾ ਕਿਵੇਂ ਪੂਰਾ ਕਰਦੇ ਹਾਏ ਰਾਨ ਵਸਾਵਣੀ ਤੇ ਬਸ ਵਸਾਵਣੀ ਏ ਉਹ ਮੇਰੇ ਸ਼ਰੀਕ ਕੀ ਆਖਸਰ ਬੈਸ ਕਰੂ ਰਾਨ ਨਹੀਂ ਵਸਾਈ ਗਈ ਅੱਛੀ ਨਿਆ ਹਾਂਜੀ ਆ ਹੁੱਕਾ ਬਖਾ ਲਿਆ ਹੁੱਕਾ ਕਿਵੇਂ ਬਖਾ ਲਿਆ ਵਾ ਜੀ ਇਹਨੂੰ ਬਖਾਣੇ ਲੱਗਾ ਹੁਣ ਮੇਰੇ ਕੋਲ ਡਿੱਗਾ ਤਰੋਟ ਗਿਆ ਲੱਖ ਦੀ ਲਾਨਾ ਤੇ ਜ਼ਲੀਲ ਦੇ ਬੱਚੇ ਆ ਐਡਾ ਮਹੰਗਾ ਫੁੱਲ ਲਿਆਂਦਾ ਤੇ ਬੜੀ ਮੁਸ਼ਕਲਾਂ ਨਾਲ ਸ਼ਹਿਰ ਬੜੀ ਦੂਰ ਏ ਦਰਾ ਮਹੰਗਾ ਢੂੜ ਸੋ ਦਾ ਫੁੱਲ ਲਿਆ ਕੇ ਦਰਾ ਮਹੰਗਾ ਤੋਂ ਲਿਆਂਦਾ ਇਹ ਮੌਕੇ ਤੇ ਲੱਭੇ ਨਾ ਕਿ ਉਹ ਮਹੰਗਾ ਹੀ ਏ ਅੱਛਾ ਅੱਛਾ ਦਾ ਬਹੁਤ ਮੈਂ ਅਸਲਾਮ ਅਲੈਕੁਮ ਵਾਲੇਕੁਮ ਸਲਾਮ ਬਿਸਮਿਲਲਾ ਖੈਰ ਹੈ ਅੱਜ ਗੁੱਸੇ ਚ ਬਸ ਖੈਰ ਹੀ ਗਈ ਮੈਂ ਨਾ ਮੌਲਾ ਬਖਸ਼ ਕੋਲੋਂ ਲੈਣੀ ਹੈ ਤਲਾਕ ਤੇ ਮੇਰੇ ਕੋਲ ਪੈਸੇ ਕੋਈ ਨਹੀਂ ਹੈਗੇ ਤੇ ਤੂੰ ਮੇਰਾ ਕੇਸ ਦਾਇਰ ਕਰ ਹੁਣ ਚੁੱਪ ਕਰ ਉਹ ਤੂੰ ਮੋਰੀ ਸੁਣਿਆ ਗੱਲਾਂ ਇਹਨਾਂ ਦੀਆਂ ਬਗੈਰ ਗੱਲਾਂ ਕੀ ਕਰਦੇ ਚਲ ਆ ਜਾਗਾ ਉਹ ਮਾਸ਼ਾਅੱਲਾ ਮੈਂ ਤੇ ਇਸ ਦਿਨ ਨੂੰ ਡੀਕਦਾ ਪਿਆ ਸੀ ਅਗਰ ਇਸ ਦਿਨ ਨੂੰ ਡੀਕਦਾ ਪਿਆ ਸੀ ਨਾ ਤੇ ਉਹ ਦਿਨ ਆ ਗਏ ਆ ਹੁਣ ਬੰਦੋਬਸਤ ਕਰ ਉੱਠ ਕੇ ਬੰਦੋਬਸਤ ਹੋਇਆ ਵੀ ਆ ਮੈਂ ਕਿੰਨਾ ਜ਼ਮੀਨ ਦਾ ਵੇਚ ਕੇ ਬੈਂਕ 'ਚ ਰੱਖ ਦਿੱਤਾ ਹੈ ਲੰਮੀਆਂ ਰਕਮਾਂ ਬੈਂਕ ਭਰੇ ਪੈ ਅੱਛਾ ਹਾਂ ਮੁੱਕੇ ਦੀ ਛਿਲਮ ਜੋਗੇ ਪੈਸੇ ਕਿ ਨਹੀਂ ਹੁੰਦੇ ਜੋ ਇਹ ਲੰਮੀਆਂ ਰਕਮਾਂ ਚੁੱਪ ਕਰ ਜ਼ਲੀਲ ਦਾ ਬੱਚਿਆ ਛਿਲਮ ਜੋਗੇ ਪੈਸੇ ਹੁਣ ਬੈਂਕ 'ਚ ਲਵਣ ਜਾਵਾਂ ਅੱਛਾ ਇਹਨੂੰ ਛੱਡੋ ਪਰੇ ਮੇਰੀ ਗੱਲ ਸੁਣੋ ਮੌਲਾ ਬੱਚ ਤੇ ਮੇਰੀ ਹੋਈ ਨੇ ਬਾਹਰ ਮੂੰਹ ਮਾਰੀ ਤੇ ਉਹ ਮੇਰੇ ਪਿੱਛੇ ਹੈਗਾ ਤੇ ਮੈਂ ਉਹਦੇ ਨਾਲ ਜਾਣਾ ਕੋਈ ਨਹੀਂ ਇਹ ਗੱਲ ਹੀ ਯਾਦ ਰੱਖੀ ਮੈਂ ਜਾਣ ਹੀ ਨਹੀਂ ਜਾਣਾ ਹਾਂ ਬਸ ਹਾਂ ਆਲ ਥੋਕ ਤੇ ਬਾਹਰ ਹੀ ਨਹੀਂ ਪਿਥਰੇਰ ਕੋਲ ਓ ਮੇਰੀ ਪਿਥਰੇਰੇ ਤੈਨੂੰ ਕੀ ਤਕਲੀਫ ਹੋ ਗਈ ਮੈਨੂੰ ਤਕਲੀਫ ਇਹ ਹੈ ਸਾਡਾ ਘਰ ਦਾ ਮਸਲਾ ਅੱਛਾ ਤੂੰ ਵਈ ਲਾਤਣਾ ੜਾਵੇਂ ਪਿਆ ਘਰ ਦਾ ਤੇ ਜਾ ਦੇ ਘਰੇ ਨਹੀਂ ਬੇੜ ਤੇ ਮੈਂ ਅੱਜ ਰਾਨ ਨੂੰ ਲਈ ਜਾਣਾ ਐਵੇਂ ਲਈ ਜਾਦਾ ਮੈਂ ਨਹੀਂ ਜਾਣਾ ਓ ਨਹੀਂ ਜਾਦੀ ਜਾਸੇ ਐਵੇਂ ਜਾਸੇ ਮੈਂ ਤੇਰੇ ਮਗਰਾਂ ਤੇ ਆ ਮੈਂ ਤੇਰੀ ਕਾਂਡ ਤੇ ਆ ਕਬਰ ਦੇ ਕੱਢਾ ਦੇ ਆ ਰਿਆ ਤਾਂ ਹੀ ਓ ਦਿਨ ਡੁੱਬਾ ਜਿਸ ਦਿਨ ਘੋੜੀ ਚੜਿਆ ਪੁੱਬਾ ਠੀਕ ਹੈ ਨਾ ਮੈਂ ਨਹੀਂ ਜਾਣਾ ਤੇ ਬਸ ਨਹੀਂ ਜਾਣਾ ਅੱਛਾ ਨਹੀਂ ਜਾਣਾ ਤੇ ਨਹੀਂ ਜਾਣਾ ਤੈਨੂੰ ਜਾਣਾ ਪਉਸੀ ਹਾਂ ਵੇਖਾਂਗੀ ਮੈਂ ਜਦੋਂ ਜਾਵਾਂ ਤੈਨੂੰ ਦਰੂ ਤੇ ਲੈ ਜਾਸਾਂ ਮੈਂ ਦਰੂ ਤੇ ਲੈ ਜਾਸੀ ਉਹਨੀ ਸਵਾਨੀ ਤੂੰ ਕੀ ਲੱਗਣਾ ਜਾਵਾਂ ਦੇ ਕੋਨੂੰ ਉਹਦੇ ਨਾਲ ਓ ਮੈਂ ਦਾ ਕੀ ਲੱਗਣਾ ਓ ਮੈਂ ਦੇ ਚਾਚੇ ਦਾ ਪੋਤਰਾ ਇਹਦਾ ਪਿਤਰੇਰ ਆ ਤੇ ਮੇਰੇ ਚਾਚੇ ਦੀ ਕੱਲੀ ਕੱਲੀ ਜੀ ਹੈ ਇਸ ਟਾਈਮ ਮੈਂ ਹੀ ਵਾਰਿਸ ਆਂ ਦਾ ਆਂਦਾ ਤੇ ਮੈਂ ਦੇ ਚਾਚੇ ਦਾ ਪੋਤਰਾ ਚਾਚੇ ਦੇ ਪੋਤਰ ਪਿਓ ਹੁੰਦੇ ਓ ਪਿਓ ਬਣ ਕੇ ਧੀ ਦੇ ਸਿਰ ਤੇ ਹੱਥ ਫੇਰ ਤੇ ਟੋਰ ਅੱਗਾ ਐਵੇਂ ਪਿਓ ਹੁੰਦੇ ਇਹ ਮੈਂ ਤੇਰੇ ਤੋਂ ਤਲਾਕ ਲੈ ਤੇ ਆ ਵੀ ਨਾਲ ਸ਼ਾਦੀ ਕਰਦਾ ਅੱਛਾ ਹੁਣ ਗੱਲ ਆਪਣੀ ਮੈਂ ਤਲਾਕਾਂ ਤੇ ਯਾਨੀ ਕਿ ਤੂੰ ਅਨੁਗਲੀ ਤਲਾਈ ਖਣਾ ਤੇ ਮੈਂ ਤੇਰੇ ਤੇ ਬੈਲਾ ਪੈਸਾ ਬੈਲਾ ਫ ਅੱਜਾ ਜਿਹੜਾ ਬੈਲਾ ਫਵਾਉਣੇ ਪਵਾਲ ਹੈ ਤੈਨੂੰ ਲੱਗਦਾ ਸੀ ਸੁਰ ਤੇਰੀ ਵੇਖੇ ਦੂਰ ਨਿਕਲਦੀ ਕਿਵੇਂ ਓ ਲੱਗੀ ਪਈ ਹੈ ਸੁਰ ਜਾ ਤੂੰ ਹੁਣ ਚੱਲ ਕੋਣ ਕੋਣ ਨਾ ਕਰ ਜਾ ਹੁਣ ਤੁਸੀਂ ਸੇ ਜ਼ਿੱਦ ਤੇਰਾ ਵੀ ਜ਼ਿੱਦ ਤੇ ਵੇਖੇ ਲਾਟ ਕਿਵੇਂ ਪਾਉਂਦੇ ਆ ਮੈਂ ਜ਼ਿੱਦ ਤੇ ਹੀ ਆ ਚੱਲ ਨਿਕਲਦਾ ਹੋ ਨੀ ਵਾਨੀ ਮਾ ਹੋ ਕੇ ਸਾਡੇ ਘਰੇ ਦਫਾਇਆ ਕਰ डर मेनू भी बड़ा लगता है पर हल मेरा एक यार है ते बोला बाला है अल्लाह बिया दी गां है ठीक है ना उन्हें बिलकुल इस गल का नहीं पता मैं तेन उन्दे कोल छड़ दमना ਰਮਜੀ ਸਿਆਣਾ ਹੁੰਦਾ ਨਾ ਹੈ ਵਾ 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 ਇਹੋ ਜਿਹਾ ਯਾਰ ਤਾਂ ਲਾਹਨ ਨੂੰ ਦੇ ਦੇ ਹੁਣ ਬੈਠਾ ਕਿਵੇਂ ਚੱਲ ਚੱਲੀਏ ਉਹ ਨਾ ਹੋਵੇ ਕਿ ਮੌਲਾ ਬਖਸ਼ ਪੁਲਿਸ ਲੈ ਕੇ ਆ ਜਾਵੇ ਗੱਲ ਤੇਰੀ ਸਹੀ ਹੈ ਚੱਲ ਚੱਲੀਏ ਆ ਜਾ ਟੋਪੀਆ ਹਾਂ ਜਿੱਥੇ ਛੱਡਣ ਜਾਊ ਹੈ ਨਾ ਉਸ ਬੰਦੇ ਦਾ ਮੈਨੂੰ ਚੰਗੀ ਤਰ੍ਹਾਂ ਪਤਾ ਪਰ ਹੋ ਜਾ ਜਾਊ ਕਿਵੇਂ ਖੜਾ ਇੱਥੇ ਮੂੰਹ ਪਾੜ ਕੇ ਮੈਂ ਖੜਾ ਮੂੰਹ ਪਾੜ ਕੇ ਹਾਂ ਇਸ ਬੈਣ ਨੂੰ ਜਾ ਕੇ ਛੱਡਣ ਦੇ ਬੂਵੇ ਤੇ ਬੈਣ ਉਸੇ ਤੇਰੀ ਜਾ ਜਿਹੜਾ ਕੁਛ ਕਰਨਾ ਹੀ ਕਰ ਲੈ ਵੱਖ ਦੀ ਲਾਨਾ ਤੇ ਹੀ ਬੇਬੇ ਸਵਾਨੀ ਲਾਨਾ ਤੇ ਹੀ ਉਹ ਬਗੈਰਾ ਤਾਂ ਲਾ ਜਾ ਬਾਇਰ ਨੂੰ ਮੈਂ ਤੇਰਾ ਮਗਰ ਅੰਬੈਲ ਫਾਲ ਵੇਖ ਗੱਡੀਆਂ ਸ਼ਾ ਸ਼ਾ ਤੇ ਗੂ ਗੂ ਕਰ ਗਿਆ ਉਸਨ ਤੇ ਤੈਨੂੰ ਇੱਥੋਂ ਹੀ ਫੜ ਕੇ ਤੇ ਨਾਲ ਲੈ ਜਾ ਸਕਦਾ ਵੱਖ ਦੀ ਲਾਨਾ ਤੇ ਹੀ ਅਰੇ ਕੁੱਤੇ ਆ ਨਿਕਲ ਜਾ ਬਾਈ ਤੂੰ ਲੱਖ ਦੀ ਲਾਨਾ ਤੇ ਚੰਗਾ
चंगी तरह उस टाइम कौकना मोर कुत्ते वाली कार चल कुत्ते इस कुत्ते बंदा जी मैं करनी है ना पूरा इलाका सुन सी इलाका ये विच्चे गांध मार सी ये कुत्ता बंदा चल आ चल गए ओए मेरा तू घोड़ा है घोड़ा आज तू बात तू आदि मां दा दूध नहीं पीना मैं तेरे वास्ते छोले लेके आवांगा तू छोले खाते किते करी ओ केड़ा बुआ बन्नी जांदा है अगर अंदर आ जा बुआ जदो खुला है ओए मेरा यार चौधरी कुत्ती यार पता नहीं मैं कह जी वालेकुम सलाम ए कौन हसीना ख्याल करसा जिवें मैं आधे लेलिया दा ख्याल रखना इन बाहर नहीं जावण देना वेड़े दे अंदर रखना है बाहर तो मैं आधे लेलिया नु कदी नहीं जावण दिता लेलिया तो मैं इस गलू नहीं जावण देना कि उन्हां नु कोई चाह ना लवे इन बाहर क्यों नहीं दुश्मनदार आदमी है तेनू पता है चलो ठीक है मियां मैनू पता है तू बड़ा हिम्मत वाला तो दलेर बंदा दलेर एक दलेर सौ दलेर हो तो मैं एक दलेर बनना इस गल तो मैं तेरे को छड़ी जाना शाबाश चंगा कीता हुण मैं पिया जांदा ठीक है ना ते दा ख्याल रखना है कुकी जी आंदे जांदे रहना ते एक मेरा जेड़ा केस है ना वो दावा दायर करवा देना मैं हुणे जाके पहला काम ही ओ कर सो जल्दी नाल इंदा दावा दायर करा ते जल्दी नाल इंदी ओ तू तलाक करवा बेफिक्र हो जमन जल्दी शाबाश आ भी ठीक ना चली आओ आओ जी आओ आदि कुपी नु भी नाल लेके जा ओ बिस्मिल्लाह पर सबके जावा इतनी खूबसूरत लड़की मैं आज तक नहीं देखी हालांकि मेरी समानी है कदद है सही लेकिन तेरे ये भी सोनी नहीं क्योंकि तुम्हारे बाल है तेरे तरीके नहीं है भूसले भूसले अच्छा तेरी सुहानी भी हाँ आज आज है लेकिन मैं आज सुहानी कभी मुंह नहीं लाया है अरम जिन्हें रत्ते सूट वाली केड़ी बैठी है आपस लड़ाई होगी दो तीन दिन बाद वापस चली जाएगी अच्छा चलो सही हो गया अंदर आन के मेरी गल सुनूंगा इथे सुना दे इथे नहीं करन दी चल ठीक मैं हुणे आया इंदी गल सुन लवा अंदर जाके वैसे मैं एडी शौक ना इंदी गल नहीं सुनदा फिर मैं सुन लेना है वे की बकवास कीती जाने हैगे हैं उंदे सामने नहीं नहीं मैं मेनू तो यह भी झुडू ही लगता है रन मरीज मैं मेरे को आप छड के गया है अम्मा मेरा एक बेली है उनकी समानी है आपस लड़ाई मिया बीवी दी हो गई है तो मेरे को आई है रोस के समझ लो वो आप ही छाड़ के गया तो कई नदी छोए रे मेरे बेली है ना उनकी ये समानी है ये उधर सीधे जाना अच्छा तेरे बेली दी समानी है हाँ वे कमले आ समानी नहीं उमनी ओक नहीं कड्डी वदा उमना है ते ओ दे छड़ गया अपने घरे अच्छा जे कल नु को घाटा वादा हो गया तो तू किदू भरू मैं ओए होए अम्मा हे त तुसी डरदियां बड़ियां इने एक तो तानु एवें रोला बनया रहंदा है कोई नहीं कुछ भी नहीं होता एवं टेंशन ना लो जवाना दे गलां दे विच मुसीबतां सोहणियां लगदियां ने मुसीबतों तो बगैर जवान सोहणे नहीं लगदे तू है कि लित्तर नहीं जलने हैगा जो ते लित्तर पैर तबाका पटसे पिया है जिवे कुत्ता कोकदा उवें कूकसे पिया हुण तो बड़ा शेर बनी जाना है सुगरी मैं तेनु किन्नी वारी आख्या मेरे अगू चबड़ चबड़ ना कीती कर ते मेरे को आख चार चवी गल ना कीती कर ते नाले उच्चा बोलन दी लोड़ कोई नहीं बाहर समाणी बैठी हुई है गैर महरम
ਉਹ ਨਾ ਹੋਵੇ ਉਹ ਸੁਣ ਲਵੇ ਤੇ ਮੇਰੀ ਨਮੋਸ਼ੀ ਹੋ ਜਾਵੇ। ਸੁਣਦੀ ਪਈ ਮਾਈ ਪੁੱਤਰ ਦੀਆਂ ਗੱਲਾਂ ਇਹਦੇ ਕੰਨੇ ਤੇ ਸ਼ਤਾਨ ਚੜਿਆ ਵਾ ਬੈ ਗਿਆ। ਮੈਂ ਸੁਣਦੀ ਪਈਆਂ ਦੀਆਂ ਗੱਲਾਂ ਨਮੋਸ਼ੀਆਂ ਦੀ ਉਦੋਂ ਹੋਣੀ ਹੈ ਜਦੋਂ ਇਹਦੇ ਘਰ ਚ ਪੁਲਿਸ ਆਈਆਂ ਤੇ ਮੁਲਕਾਂ ਵੇਖੀਆਂ। ਸਹੀ ਗੱਲ ਹੈਗੀ ਹੈ। ਓਏ ਅੰਮਾ ਸਭ ਸਭ ਬੋਲਿਆ ਕਿ ਤਾਂ ਕਰ ਹਰ ਵਕਤ ਜਦੋਂ ਹੀ ਬੋਲਣੀ ਹੈ ਕੋਈ ਬੁਰੀ ਗੱਲ ਹੀ ਮੂੰਹ ਚ ਕਰਨੀ ਹੈ। ਉਹ ਤੂੰ ਆ ਮੇਰੀ ਸਵਾਣੀ ਹੈ ਖੂਬਸੂਰਤ ਤੇ ਬੜੀ ਹੈ ਲੇਕਿਨ ਗੱਲ ਮੂੰਹ ਚ ਗੰਦੀ ਕੱਢਦੀ ਹੈ। ਤੁਹਾਨੂੰ ਨਹੀਂ ਪਤਾ ਪੰਜਾਬ ਤੇ ਸ਼ੇਰ ਜਵਾਨ ਜਿੱਥੇ ਜ਼ਬਾਨ ਕਰ ਲਵਣ ਜ਼ਬਾਨ ਤੋਂ ਨਹੀਂ ਮੁੜਦੇ ਹੁੰਦੇ ਆਦੀ ਕਨੀਆਂ ਲਵਾ ਦਿੰਦੇ। ਹਾਂ ਕਨੀ ਲਵਾਉਣ ਬਾਕੀ ਬਾਕਾ ਪਰਸੇ ਬੇ ਸਮਝ ਆਈ ਹੈ ਨਾ ਜੋ ਬੱਕਰੀ ਕਰਦੀ ਮੈਂ ਮੇਰੇ ਨਾਲ ਗਣੀਆਂ ਜੂਤਾ ਨਾ ਕਰ ਮੈਂ ਤੈਨੂੰ ਦੱਸੀ ਜਾਣਾ ਮੈਂ ਤੇਰੇ ਨਸਾਂ ਬੰਨ ਛੱਡਾਂ ਤੇ ਮੈਂ ਵੀ ਨਾ ਤੇ ਦੰਦ ਬਾਹਰ ਕੱਢ ਦੇਸ ਦੰਦ ਬਾਹਰ ਕੱਢ ਦੇਸ ਤੂੰ ਮੇਰੇ ਐਡੇ ਤੂੰ ਵੱਡੀ ਪਹਿਲਵਾਨ ਦੀ ਬੱਚੀ ਨਹੀਂ ਤਾਂ ਤੂੰ ਵੀ ਐਡਾ ਪਹਿਲਵਾਨ ਦਾ ਪੁੱਤਰ ਲੈ ਰਿਹਾ ਪਿਆ। ਚਲੋ ਠੀਕ ਹੈ ਮੇਰਾ ਪੁੱਤ ਮੇਰੀ ਤਾਂ ਚੁੱਪ ਹੀ ਹੈ। अम्मा तू हूं तू जान ते तेरे काम जान तू हूं चुप कर करो हाँ। इंदा तो मेरा दंगल शुरू होवन दे दंगल शुरू होवन दे हां चबड़ चबड़ ना कर मैं तन मुख मार देनी है। चल मैं भी मुख मार के दम सारे बाहर कर सा मेरी मेहमान है गल सुन लो बुआ ते मेरी मेहमान आई बैठी है ओंदे सामने तू कोई किसी किस्म दी बदतमीजी नहीं करनी। एवे नहीं कोई गल करनी हैगी तुसी एक दूजे ते डोरे पा लो तो मैं हाथ मलदी रह जावा है तो मेरे हत्थे चो निकल जावा छपक करके। हत्था विच ते तेरे अगे भी मैं कोई नहीं आ तैनू की पता बाहर मैं की गोल खिला जाना तैनू समझ नहीं आई आज तक मेरी। अम्मा मेनू कोई दाल च ना काला काला लगदा पिया है काला काला लगदा पिया ना ते दाल अगू औसी काली आ वेख लवी तू। ਕੁੱਕੀ ਨਾਲ ਨਿਕਾਹ ਕਰਨਾ ਚਾਹੁੰਦੇ ਹੋ? ਹਾਂ ਕੁੱਕੀ ਗੰਦਾ ਇਨਸਾਨ ਹੈ ਔਰ ਡਰਪੋਕ ਇਨਸਾਨ ਹੈ। ਮੈਂ ਦਲੇਰ ਆਦਮੀ ਆ ਤੈਨੂੰ ਇੱਥੇ ਸਾਂਭੀ ਬੈਠਾ ਤੂੰ ਕੁੱਕੀ ਨੂੰ ਦਫਾ ਕਰ ਤੇ ਮੇਰੇ ਨਾਲ ਨਿਕਾਹ ਕਰ। ਵੇ ਭਰਾਵਾ ਨਾ ਤੇਰੀ ਜਾਨ ਨਾ ਪਹਿਚਾਨ ਤੇ ਮੈਂ ਤੇਰੇ ਨਾਲ ਕਿਵੇਂ ਨਿਕਾਹ ਕਰ ਲਵਾਂ? ਅੱਛਾ ਤੇਰਾ ਨਾਂ ਕੀ ਹੈ? ਮੇਰਾ ਨਾਂ ਸੋਨੀਆ ਜੱਟੀ। ਤੇ ਮੇਰਾ ਨਾਂ ਰਮਜੀ ਸਿਆਣਾ। ਲੈ ਆਪਣੀ ਜਾਨ ਪਹਿਚਾਨ ਹੋ ਗਈ ਹੈ ਤੇ ਨਿਕਾਹ ਦੀ ਕਿਹੜੀ ਗੱਲ ਹੈ? ਮੌਲਵੀ ਆਏਗਾ ਨਿਕਾਹ ਪੜਾਏਗਾ ਤੇ ਨਿਕਾਹ ਹੋ ਜਾਏਗਾ ਉਸ ਤੋਂ ਬਾਅਦ ਆਪਾਂ ਮੀਆਂ ਬੀਵੀ। ਮੇਰੀ ਤਾਂ ਅੱਗੇ ਹੀ ਤਲਾਕ ਨਹੀਂ ਹੋਈ ਤੇ ਮੈਂ ਤੇਰੇ ਨਾਲ ਨਿਕਾਹ ਕਿਵੇਂ ਕਰ ਲਵਾਂ? ਨਾਲੇ ਮੈਂ ਤਲਾਕ ਲੈ ਕੇ ਕੁੱਕੀ ਨਾਲ ਨਿਕਾਹ ਕਰਨਾ ਹੈ। ਕੁੱਕੀ ਇੱਕ ਡਰਪੋਕ ਕਿਸਮ ਦਾ ਆਦਮੀ ਹੈ ਜਿਹੜਾ ਤੈਨੂੰ ਸਾਂਭ ਨਹੀਂ ਸਕਦਾ ਤੈਨੂੰ ਸੰਭਾਲ ਨਹੀਂ ਸਕਦਾ ਤੈਨੂੰ ਉਹ ਮੇਰੇ ਕੋਲ ਛੱਡ ਕੇ ਗਿਆ। ਤੇਰੇ ਨਾਲ ਨਿਕਾਹ ਕਰਨ ਦਾ ਅਸਲ ਹੱਕਦਾਰ ਮੈਂ ਹੀ ਆ ਔਰ ਮੈਂ ਹੀ ਉਹ ਜਵਾਨ ਆ ਜਿਹੜਾ ਤੈਨੂੰ ਸਾਂਭ ਸਕਣਾ। ਹੁਣੇ ਨਾਲ ਆ ਕਰਦੀ ਪਈ ਹੈ ਇਹਨੂੰ ਕੀ ਹੋ ਗਿਆ? ਉਹ ਖੁਦਾ ਦੇ ਲਈ ਮਾਈ ਆਪਣੇ ਪੁੱਤਰ ਕੋਲੋਂ ਮੇਰੀ ਜਾਨ ਬਚਾ ਲੈ ਮੇਰੇ ਤੇ ਡੋਰੇ ਪਾਉਂਦਾ ਪਿਆ। ਨੀ ਤੂੰ ਆਦੇ ਘਰ ਜਾ ਖਾ ਇੱਥੇ ਰਹਿੰਦੀ ਵਾ ਨਹੀਂ ਹੈ ਤੂੰ ਤੇਰੇ ਕੀ ਹੈ ਕਿ ਆਦੇ ਘਰੇ ਜਾ ਇਹ ਕਿ ਨਹੀਂ ਮਿਲ ਜਾਏਗੀ ਇਹ ਇੱਥੇ ਹੀ ਰਹੇਗੀ ਹੁਣ ਇਹਦਾ ਇਹੋ ਘਰ ਹੈ ਐਵੇਂ ਹੀ ਕਰੇਗਾ ਇਹ ਘਰ ਮੇਰਾ ਹੈਗਾ ਮੈਂ ਤੇਰੀ ਸਵਾਣੀ ਹੈਗੀ ਤੈਨੂੰ ਇੱਥੋਂ ਕੱਢ ਉਹ ਤੂੰ ਮੇਰੀ ਸਵਾਣੀ ਸੀ ਇਹ ਮੇਰੀ ਸਵਾਣੀ ਬਣੇਗੀ ਕਿਉਂਕਿ ਮੈਂ ਹੁਣ ਇਹਦੇ ਨਾਲ ਨਿਕਾਹ ਕਰਾਂ। ਹੁਣ ਤੂੰ ਸੁਣਦਾ ਪਿਆ ਕਿ ਨਹੀਂ ਸੁਣਦਾ ਪਿਆ ਬੇਗਾ ਰਾਤ ਆ ਕੇ ਤੇ ਲੈ ਆ ਕੇ ਇਹਨੂੰ ਕਿਉਂ ਨਹੀਂ ਕਰਨਾ ਇਹ ਜਦੋਂ ਆਈ ਉਹਦਾ ਜਾਵੇ ਇਹ ਜਦੋਂ ਆਈ ਹੈ ਉਹ ਤੂੰ ਆ ਗਈ ਹੈ ਹੁਣ ਇਹ ਤੂੰ ਕਿਤੇ ਹੀ ਨਹੀਂ ਜਾਏਗੀ ਬਸ ਇੰਨੀ ਸੋਹਣੀ ਤੇਰੀ ਸਵਾਣੀ ਹੈ ਤੂੰ ਇਹਨੂੰ ਕੀ ਨਿਕਾਹ ਕਰਕੇ ਕਰਨਾ ਹੀ ਬੜੋ ਲੈ ਜਾ ਇਹਨੂੰ ਤੂੰ ਇਹਦੇ ਖਰਚੇ ਪੂਰੇ ਕਰ ਲੈ ਸੇ ਜਿੱਦੂ ਦੀ ਇਹ ਬਲਾ ਉਹਦੇ ਮਗਰੂ ਲਾ। ਅੰਮਾ ਇਹ ਭਾਵੇਂ ਬੜੋਲੀ ਹੈ ਤੇ ਭਾਵੇਂ ਵੱਡਾ ਬੋਇਲਰ ਹੈ ਮੈਂ ਹੁਣ ਇਹਦੇ ਨਾਲ ਨਿਕਾਹ ਕਰਨਾ ਤੇ ਇਹਦੇ ਖਰਚੇ ਕਰਨੇ ਪੂਰੇ ਮੈਂ ਉਹ ਮੈਂ ਆਪੇ ਪੂਰੇ ਕਰ ਲਵਾਂਗਾ। ਵੇ ਭਾਈ ਪਹਿਲੇ ਮੇਰੀ ਤੇ ਸੁਣ ਲੈ ਮੈਂ ਤੇਰੇ ਨਾਲ ਨਿਕਾਹ ਕਰਨਾ ਵੀ ਹੈ ਕਿ ਨਹੀਂ ਐਵੇਂ ਮੈਨੂੰ ਆਟੇ ਵਾਲੀ ਮੱਟੀ ਤੇ ਪਤਾ ਨਹੀਂ ਕੀ ਕੀ ਦੱਸੀ ਜਾਣਾ ਕਾਲੇ ਮੂੰਹ ਵਾਲੇ ਆ। ਤੂੰ ਮੈਨੂੰ ਕਾਲੇ ਮੂੰਹ ਵਾਲਾ ਸਦਿਆ ਸਮਝ ਲਓ ਦਾ ਨਿਕਾਹ ਹੋ ਗਿਆ ਕਿਉਂਕਿ ਸੁਗਰੀ ਤੇ ਮੈਂ ਨਿਕਾਹ ਤੋਂ ਪਹਿਲੇ ਮੈਨੂੰ ਇਹ ਸੁਗਰੀ ਕਾਲੇ ਮੂੰਹ ਵਾਲਾ ਨਹੀਂ ਸੱਦੀ ਹੈ ਯਾ ਨਿਕਾਹ ਹੋਇਆ ਸ਼ਾਦੀ ਹੋਈ ਹੈ ਇਹਨੇ ਮੈਨੂੰ ਕਾਲੇ ਮੂੰਹ ਵਾਲਾ ਸੱਦਣਾ ਸ਼ੁਰੂ ਕਰਤਾ। ਤੂੰ ਪਹਿਲੇ ਸੱਟ ਆਉਂਦੇ ਹੈ ਕਾਲੇ ਮੂੰਹ ਵਾਲਾ ਸਾਥ ਦਿੱਤਾ ਇਹਦਾ ਮਤਲਬ ਹੈ ਆਪਣਾ ਅੱਧਾ ਨਿਕਾਹ ਹੋ ਗਿਆ ਬਾਕੀ ਸਿਰਫ ਸਹਿਨ ਰਹਿ ਗਏ ਨੂੰ ਆਪਾਂ ਕਰਨੇ। ਹਾਏ ਰੇ ਕਾਲੇ ਬਤਾਉ ਆ ਕੇ ਪਹਿਲੇ ਮੇਰੇ ਕੋਲ ਤਾਂ ਪੁੱਛ ਲਾ ਮੈਂ ਤੇ ਨਿਜਾਜ਼ ਦਿੰਦੀ ਵੀ ਆ ਕਿ ਨਹੀਂ ਦਿੰਦੀ ਤੂੰ ਹੀ ਸ਼ਾਦੀ ਕਰਨ ਦੀ ਐਵੇਂ ਨਿਕਾਹ ਠੋਕੀ ਜਾਂਦੇ ਹੈਗੇ ਗੱਲਾਂ ਬਾਤੀ ਨਾਲ ਹੀ। ਤੇਰੇ ਕੋਲ ਮੈਨੂੰ ਨਿਕਾਹ ਦੀ ਇਜਾਜ਼ਤ ਦੀ ਕੋਈ ਲੋੜ ਨਹੀਂ ਮੈਂ ਤੇਰੇ ਕੋਲ ਪੁੱਛਿਆ ਦੱਸਿਆ ਬਗੈਰ ਤਿੰਨ ਸ਼ਾਦੀਆਂ ਹੋਰ ਕਰ ਸਕਣਾ ਯਾਨੀ ਕਿ ਤਿੰਨ ਕਰਾਂ ਨਾ ਕਰਾਂ ਇੱਕ ਤਾਂ ਮੈਂ ਜ਼ਰੂਰ ਕਰਾਂਗਾ। ਨੀ ਮਾਈ ਲਿੱਤਰ ਲਾ ਤੇ ਮਾਰਾ ਦੇ ਪੁੱਤਰ ਨੂੰ ਕੋਈ ਦਿਨ ਹਦਾਇਤ ਆਵੇ ਤੇਰੀ ਜੁੱਤੀਆਂ ਨਾਲ। ਓ ਮਾਈ ਲਿੱਤਰ ਨਾ ਲਾਵੀਂ ਤੇ ਨਾ ਮੈਨੂੰ ਲਿੱਤਰ ਮਾਰੀ ਮੇਰੇ ਅੱਖਾਂ ਤੇ ਇਸ਼ਕ ਦੀ ਪੱਟੀ ਚੜੀ ਖਲੋਤੀ ਹੈ ਤੇ ਉਹ ਨਾ ਹੋਵੇ ਮੈਂ ਮਾਂ ਦਾ ਅਦਬ ਔਰ ਸ਼ਾਨ ਭੁੱਲ ਜਾਵਾਂ। ਓਏ ਹੋ ਜੀ ਬਹਿਣਾ ਇਹ ਤਾਂ ਹਲਕਾ ਹੋਇਆ ਖੋਤਾ ਮੈਂ ਤਾਂ ਨੇੜੇ ਨਹੀਂ ਜਾਂਦੀ ਉਹ ਨਾ ਹੋਵੇ ਮੇਰੀ ਲਿੱਤਰ ਲਾ ਕੇ ਮੈਨੂੰ ਜੋੜ ਜਾਵੇ ਮਾਂ। ਹਾਂ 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 ਸਹੀ ਸਮਝੀ ਹੈ ਤੂੰ ਅੰਮਾ ਸਹੀ ਸਮਝੀ ਹੈ ਮੈਂ ਹਲਕਾ ਹੋ ਗਿਆ ਮੈਨੂੰ ਤਾਂ ਮਾਰੀ ਜਾਂਦੇ ਹੈਗਾ।
तेनू मार सन तू चुप करेंगी और मैं तेरा हुने निकाह करांगा। ओए कुड़िए हुने नाल मेरे ना निकाह कर, हुने निकाह कर ते मेनू कबूल है आख। अबे मैं तेरे अगे हाथ जोड़नी हां, तू मेरा भरा है, भरा है। खबरदार कुड़िए ओ मेनू भरा ना आखी, नहीं तो मैं तेरा गाटा ला देगा। कबूल है आख इस जबान दे नाल। तू मेरा भरा है, भरा है, भरा है, भरा है। मेनू लगदा तेनू दोख सटड़ियां पर। ओ रमदिया मैं तेरे सिर तू अइए जिवे हीर नु अगले फड़ के कराया हां, मैं उवे करा सा। कबूल है, कबूल है। निमाई तेरा पुत्र बगानी रान नु मारी जांदा डबल पर चक्रवाल इसी आदे थे। ओए मेनू पर्चियां में कोई डर नहीं, दो ही जगह ते भावे चार पर्चे हो जावे। ना डर कोनी है का? हां कोई डर नहीं, डर कोनी है। ओए अम्मा ओ मेनू मार, खींच के लितर मार, मेनू डांगा मार। मैं निकाह इने नाल करांगा और आज ही करांगा। मेरे नाल निकाह कर, मैं तेनु निकाह कर। ओए अम्मा पिछा हो जा, मैं तेनु अम्मा धक्का दे देंगा। तू डिग पवेगी, पिछले पारे सट लवा दे। अबे गहरा ता तू, अबे गहरा ता। चंगा किता ये था बकरियां वाली जगह ते आ गई हैं, इत्थे ही हुण तू करेंगी। मेरा मुझे कोई अकल दी गोली खा ले, तेनु गैरत क्या नहीं आंदी पियो? तेरे ब्रा सदे जांदी फेर मैं उधर एपिंगा पाई खलोता आशिक मचुकी वाली। ओए निकाह तू पहले बहना ही हुंदियां सारियां। कुछ ना ला ला, मैं तेरे पैर फड़नी खुदा दे मेरा भरा बन जा बस। मैं तेनु भरा समझदी आ। ओए मैं बहन नहीं बनावांगा, और मैं पंजाब दा जवान आ, जिंदे ते एक वारी आख रख लवां ओनू सारी जिंदगी बहन नहीं सदा। लख लांदे बद्दू आके पंजाब दे जड़ जवान है ना, लोका च दिया बहन दी इस तो बचांदे आगे ते जड़ा तू ए बगैरत वाला काम कीती जाना, बगैरत बने खड़ोता वड्डा दल्लू आके। अरे तू भावे मेनू दल्लू आख ते भावे शल्लू आख, मैं हुण इहदा पिछा नहीं छड़ना। जेड़े मिशन ते मैं हां, मैं इहदा मिशन पूरा करांगा। मेरा मिशन है कबूल है, कबूल है। तू की आखनी है माई? मैं तेन कुछ नहीं आंदी मेरे पुत्र, मैं तेरे को अगले हाथ जोड़ती पई हां। जिन्ना दी दी बहन है ना, उन्होंने फोन कर तो उन्होंने हाथ फदा। ओ माई ए दी बहन भी मेरी है ते मसूक भी मेरी है, इंदे ते किसे दा कोई हक नहीं, इंदा कल्ला कल्ला मैं ही वारिस हां। लख लाने तई ओ तू दी बहन सदी खड़ोता है ते ओ तो दी बां पद्दी खड़ा। मेरी मर्जी, मैं वड्डा बगैरत हो गया। करके किधर जाएंगी, मैं तेरे मगर ही हां। खबरदार बार ना निकली, मैं तेनु आखी जाना। ए दलील तू बार के पैर रखा, मैं पैर मार देंगा। खुदा के लिए मेरी जान बख्श दे, मैं तेरी बहन हूँ। ओ तू बहन है? हाँ, मैं इनकार नहीं करता, लेकिन निकाह तू पहले बहन ही होंदी है, बाद च निकाह तू बाद सवानी बन जाती है। मगर मैं तेरा निकाह ही नहीं करना। मैं तो निकाह कर रहा है ना, मेरा ऑलरेडी निकाह हो चुके है। कोई गल नहीं, उठो निकाह टूटेगा तो फिर नवा होएगा। जमाई की नुड़ी दिखती पई है, मैं तो निकाह करवा लेनी हूं। किन्नी कुमार खवानी है तू मैनू, हुण तो मैनू कबूल है आख दे। ओए मैं पागल हां या मैनू हल्के कुत्ते ने वड्या होया है जेड़ा मैं निकाह ते निकाह कर लवां? कोई गल नहीं, जे निकाह ते निकाह नहीं होंदा, मैं तेनू अदालतां च लेके जावांगा, उत्थे तेनू तलाक करवावांगा, फिर तेरे नाल निकाह करांगा। आ जा मेरे नाल अदालतां दे विच। छड्ड मेरी बहू, ओए छड्ड दी बाह नी माई कोट ते। बस अम्मा बस, ब्रेक ते पैर रख। बाहर निकल, वो तेन बिरा सदी तू मगर मगर नहीं कर दी तू।
ਮੈਂ ਫੁੱਲ ਬਗੈਰ ਤੋਂ ਖੋਤਾ ਅੰਮਾ ਤੂੰ ਵਿੱਚ ਲੱਤ ਨਾ ਆੜਾ ਮੈਂ ਅੱਜ ਇਹਨਾਂ ਨਾਲ ਨਿਕਾਹ ਕਰਕੇ ਖਲਵਾਂਗਾ ਤੂੰ ਚਾਹਾਂ ਦੇ ਨਾਲ ਨਿਕਾਹ ਕਹਿ ਲੈ ਤਾਂ ਉਹਨੂੰ ਤਲਾਕ ਦੇ ਬੂਆ ਖੜਕਿਆ ਬੂਏ ਤੇ ਗਾਉਣਾ ਪਹਿਲੇ ਮੈਨੂੰ ਇਹ ਸੁਰ ਕਰ ਲੈਣ ਦੇ ਹਾਂ ਬਈ ਕੀ ਗੱਲ ਹੈ ਤੇ ਕੌਣ ਹੋ ਤੁਸੀਂ ਡਾਇਰੈਕਟ ਅੰਦਰ ਲੱਗੇ ਆਏ ਹੋ ਮੈਂ ਤੁਹਾਨੂੰ ਆਖਿਆ ਅੰਦਰ ਆ ਜਾਓ क्योंकि पंजाब दे पुत्रां दे बुए ते कोई भी औरत आ जावे ओ वापस नहीं कर दे अच्छा तू पंजाब दा पोतर है हां ओ पंजाब दी झूठ है मेरी सवाणी बाहर कर देगा ओ मैं सवाणी बाहर नहीं कढ़नी मैं सवाणी बाहर नहीं कढ़नी नहीं कढ़नी तू नहीं कढ़नी ओ आपे निकल के आंदी पई मौला बच्चे मेनू माफ कर दे मेनू मेरी गलती दा एहसास हो गया ते खुदा दे लिए इस करो मेनू लेके चल घरू लेके चल हुन चिट्टा रंग कदर होया खला ना ਹੋਰ ਘਰੂ ਬਾਜ ਮੈਂ ਤੇ ਕਿਹੜੇ ਤਰਲੇ ਕੀਤੇ ਮੈਂ ਕਹਾ ਨਾ ਜਾ ਘਰ ਚੰਗੋ ਹੁੰਦਾ ਏ ਹੁਣ ਰੱਜ ਲਈ ਆਈ ਖੁਦਾ ਦੇ ਲਈ ਲੈ ਚੱਲ ਮੈਨੂੰ ਮੈਂ ਚਟਨੀ ਨਾਲ ਗੁਜ਼ਾਰਾ ਕਰ ਲਾਂਗੀ ਮੈਂ ਤੇਰੇ ਕੋਲੋਂ ਕੋਈ ਖਰਚਾ ਵਰਚਾ ਨਹੀਂ ਮੰਗਦੀ ਖਰਚਾ ਵਰਚਾ ਨਹੀਂ ਮੰਗਦੀ ਹੁਣ ਤੂੰ ਚਿਬੜਾਂ ਦੀ ਚਟਨੀ ਨਾਲ ਰੋਟੀ ਖਾਧੀ ਕਰਦੇ ਤੇ ਚੱਲ ਕਰੇਗਾ ਓਏ ਮੌਲਾ ਬਸ਼ਕਾ ਇਹਨੂੰ ਲੈ ਕੇ ਜਾ ਰਿਹਾ ਤੇ ਲੈ ਜਾ ਫਿਰ ਇਸ ਤੋਂ ਪਹਿਲੇ ਕਿ ਮੇਰਾ ਇਰਾਦਾ ਬਦਲੇ हाँ मौला बख्श चल चल चलिए बंदा बड़ा खतरनाक है चल लाए चलना ठड्डे दुध नु होर फूके मार तू इस तू पहले के दुध नु दो फूके होर वज गए तो दुध फिट जाना है आदि समाणी ला के तितर हो हाँ मौला बख्श तेरी बेगम नु लेके चलिए अपना काम ते इत्थे सीधा हो गया ओए अगर टोर पाए मेरी दो धन कुप्पी एगा टोर हां जी चलो हां मेरी तितली रत्ते फुल्ला आली चाल चाल लगा उंगलियां घर खराब कर रहा है कुकी आंदा पिया एदू तलाक लवे ते मेरे नाल निकाह करे ते सानू पहले दस इंचा कुटी कुटी के झड़ियां कानियां कर लिया कोई गल नहीं सट्टा मेनू वाह वाह लगन चल के हुण मेनू टकोर कर अम्मा तू भी हाथ हौड़ा रख लिया कीता कर तू तो सही दा ही बहुत जोर दी मारनी है ऐसी मजीद फनी वीडियोस देखने के लिए हमारे चैनल रचनावी टीवी को सब्सक्राइब करें।